ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਈ ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਪੰਜਾਬੀ ਲੁਕਸ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਿਹੜੇ ਮਸ਼ੀਨ ਦੇ ਆਹ ਵਾਲੇ ਫੰਕਸ਼ਨ ਨੇ ਇਹਨਾਂ ਬਾਰੇ ਆਪਾਂ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਵਰਕ ਕਰਦੇ ਨੇ ਤੇ ਇਹਨਾਂ ਦੇ ਯੂਜ਼ਸ ਆਪਾਂ ਕਿੱਥੇ ਕਿੱਥੇ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਆਪਸ਼ਨ ਹੈ ਉਹ ਆਪਣੇ ਕੋਲ ਹੈ ਗ੍ਰਾਫ ਦੀ ਆਪਸ਼ਨ। ਇਹਦੇ ਵਿੱਚ ਇਹ ਵਾਲੀ ਜਿਹੜੀ ਆਪਸ਼ਨ ਆਪਾਂ ਓਪਨ ਕੀਤੀ ਹੈ ਗ੍ਰਾਫ ਦੀ ਆਪਸ਼ਨ ਹੈ। ਇਹਦੇ ਵਿੱਚ ਮੰਨ ਲਓ ਜਿਹੜੀ ਫਸਟ ਆਪਸ਼ਨ ਆਪਾਂ ਗ੍ਰਾਫ ਹੈ, ਆਪਾਂ ਡਿਜ਼ਾਈਨ ਨੂੰ ਇਹਦੇ ਵਿੱਚ ਸਿਲੈਕਟ ਕਰਨਾ ਹੈ ਵੀ ਗ੍ਰਾਫ ਦੇ ਵਿੱਚ ਆਪਾਂ ਕਿਸ ਗ੍ਰਾਫ ਦੇ ਵਿੱਚ ਬਣਾਉਂਦੇ ਆ। ਜੇ ਮੰਨ ਲਓ ਆਪਾਂ ਆਹ ਵਾਲਾ ਛੋਟਾ ਗ੍ਰਾਫ ਹੈ, ਜਦੋਂ ਆਪਾਂ ਫਰੇਮ ਲਾਵਾਂਗੇ ਫਰੇਮ ਦੇ ਅਕੋਰਡਿੰਗ ਆਪਣੇ ਸਾਈਜ਼ ਜਿਹੜਾ ਆਪਾਂ ਨੂੰ ਦੋ ਫਰੇਮ ਨਾਲ ਮਿਲਦੇ ਉਹਨਾਂ ਦੇ ਅਕੋਰਡਿੰਗ ਇਹ ਮੰਨ ਲਓ ਛੋਟੇ ਫਰੇਮ ਦੀ। ਹੁਣ ਆਪਾਂ ਜੇ ਵੱਡਾ ਫਰੇਮ ਯੂਜ਼ ਕਰਨਾ ਫਿਰ ਆਪਾਂ ਆਹ ਵਾਲਾ ਯੂਜ਼ ਕਰਨਾ ਹੈ। ਇਹ ਗ੍ਰਾਫ ਦੀ ਆਪਸ਼ਨ ਹੈ। ਇੱਥੇ ਜਾਣੀ ਕਿ ਆਪਾਂ ਕੋਈ ਵੀ ਡਿਜ਼ਾਈਨ ਬਣਾਉਣਾ ਉਹ ਗ੍ਰਾਫ ਦੇ ਅਕੋਰਡਿੰਗ ਹੀ ਸਾਰਾ ਸੈੱਟ ਕਰਨਾ ਹੈ। ਜੇ ਮੰਨ ਲਓ ਆਪਾਂ ਇੱਧਰ ਲੈ ਕੇ ਜਾਣਾ ਹੈ ਡਿਜ਼ਾਈਨ ਨੂੰ ਸਾਰਾ ਉਹ ਇਹਦੇ ਵਿੱਚ ਹੀ ਆਪਾਂ ਦੱਸਣਾ ਉਹ ਫਿਰ ਆਪਾਂ ਇਹਨੂੰ ਇਕੱਲੀ ਡਿਟੇਲ ਦੇ ਵਿੱਚ ਗ੍ਰਾਫ ਦੀ ਵੀਡੀਓ ਇਕੱਲੀ ਬਣਾ ਦੇਵਾਂਗੇ। ਆਪਾਂ ਅੱਜ ਤੁਹਾਨੂੰ ਮੇਨ ਫੰਕਸ਼ਨ ਇਹਨਾਂ ਬਾਰੇ ਦੱਸਾਂਗੇ ਵੀ ਇਹ ਫੰਕਸ਼ਨਾਂ ਵਿੱਚ ਕੀ ਕੁਝ ਓਪਨ ਹੁੰਦਾ ਹੈ। ਹੁਣ ਮੰਨ ਲਓ ਜਿਹੜੀ ਆਹ ਵਾਲੀ ਆਪਸ਼ਨ ਹੈ ਇਹਦੇ ਵਿੱਚ ਆਪਾਂ ਵੀ ਕੋਈ ਵੀ ਕਿਸੇ ਦਾ ਨੇਮ ਵਗੈਰਾ ਲਿਖਣਾ ਹੋਵੇ ਆਪਾਂ ਲਿਖ ਸਕਦੇ ਹਾਂ। ਇਹਨਾਂ ਦੀ ਸ਼ੇਪ ਚੇਂਜ ਕਰ ਸਕਦੇ ਹਾਂ। ਦੇਖੋ ਵੀ ਇਹ ਸ਼ੇਪ ਤਾਂ ਲਿਖੇ ਜਾਣਗੇ ਇਹਦੇ ਵਿੱਚ ਫਾਉਂਟ ਇਹਦੇ ਜਾਨੀ ਕਿ ਚੇਂਜ ਹੋਣਗੇ। ਸਾਰਾ ਆਪਾਂ ਕਿਸੇ ਦਾ ਨਾਮ ਵਗੈਰਾ ਲਿਖਣਾ ਜੋ ਮਰਜ਼ੀ ਆਪਾਂ ਜੇ 1 2 ਲਿਖਣਾ ਹੈ ਨੰਬਰ ਲਿਖਣਾ ਕੁਝ ਵੀ ਲਿਖਣਾ ਜਾਨੀ ਕਿ ਉਹ ਆਪਾਂ ਇਹਦੇ ਵਿੱਚੋਂ ਲਿਖ ਸਕਦੇ ਹਾਂ ਤੇ ਉਹ ਆਪਾਂ ਐਜ਼ ਇਟ ਵਰਕ ਕਰ ਸਕਦੇ ਹਾਂ। ਇਹਦੇ ਵਿੱਚ ਸਾਰੇ ਇਹਦੇ ਫਾਉਂਟ ਹੀ ਨੇ ਸਾਰੇ ਵੱਖਰੇ ਵੱਖਰੇ ਕੈਪੀਟਲ ਲਿਖਣਾ ਸਮੌਲ ਲਿਖਣਾ ਕਿਵੇਂ ਲਿਖਣਾ ਆਪਾਂ ਉਹ ਸਾਰੇ ਇਹਦੇ ਵਿੱਚ ਇਹ ਚੀਜ਼ਾਂ ਹੀ ਨੇ। ਜਿਹੜੀ ਨੈਕਸਟ ਆਉਣਾ ਉਹਦੇ ਵਿੱਚ ਇਹ ਵਾਲੇ ਜਿਹੜੇ ਮਸ਼ੀਨ ਦੇ ਵਿੱਚ ਜਾਨੀ ਕਿ ਆਪਣੇ ਕੋਲੇ ਡਿਜ਼ਾਈਨ ਪਏ ਹੋਏ ਨੇ ਇਹ ਉਹ ਵਾਲੇ ਨੇ। ਇਹਨੇ ਡਿਜ਼ਾਈਨ ਜਾਨੀ ਕਿ ਆਪਣੇ ਮਸ਼ੀਨ ਦੇ ਅੰਦਰ ਜਿਹੜੇ ਸੇਵ ਕੀਤੇ ਹੋਏ ਨੇ ਇਹ ਉਹ ਵਾਲੇ ਨੇ। ਇਹ ਸਾਰੇ ਡਿਜ਼ਾਈਨ ਇਹਦੇ ਵਿੱਚ ਉਹ ਨਿਕਲਣਗੇ ਜੋ ਆਪਾਂ ਬਣਾਉਣਾ ਚਾਹੁੰਦੇ ਆ। ਨੈਕਸਟ ਆਪਸ਼ਨ ਜਿਹੜੀ ਆ ਗਈ ਆਪਣੇ ਕੋਲੇ ਡਿਜ਼ਾਈਨ ਦੀ ਤੇ ਪੈਨ ਡਰਾਈਵ ਦੀ। ਜਿਹੜੀ ਆਪਾਂ ਪੈਨ ਡਰਾਈਵ ਲਾਉਣੀ ਉਹਦੇ ਵਿੱਚ ਜਿਹੜੇ ਆਪਣੇ ਡਿਜ਼ਾਈਨ ਹੁੰਦੇ ਨੇ ਉਹ ਇੱਥੇ ਆਣ ਕੇ ਸ਼ੋ ਹੁੰਦੇ ਨੇ। ਇਹਦੇ ਵਿੱਚ ਆਹ ਵਾਲੀ ਆਪਸ਼ਨ ਜਦੋਂ ਖੋਲਾਂਗੇ ਆਪਣੇ ਪੈਨ ਡਰਾਈਵ ਸ਼ੋ ਹੋਏਗੀ 2 ਮਿੰਟ ਦੀ ਪ੍ਰੋਸੈਸਿੰਗ ਚੱਲੇਗੀ। ਇਹਦੇ ਵਿੱਚੋਂ ਮੰਨ ਲਓ ਕਿ ਆਪਣੇ ਡਿਜ਼ਾਈਨ ਜਾਨੀ ਕਿ ਆਪਾਂ ਪੈਨ ਡਰਾਈਵ ਓਪਨ ਕਰ ਲਈ ਇਹ ਆਪਣੇ ਪੈਨ ਡਰਾਈਵ ਦੇ ਜੋ ਡਿਜ਼ਾਈਨ ਨੇ ਆਪਾਂ ਜੋ ਪਾਉਣਾ ਉਹਨੂੰ ਆਪਾਂ ਸਿਲੈਕਟ ਕਰ ਸਕਦੇ ਹਾਂ। ਫਸਟ ਆਪਸ਼ਨ ਇਹਦੇ ਵਿੱਚ ਇਹ ਹੋਗੀ। ਸੈਕਿੰਡ ਇਹਦੇ ਵਿੱਚ ਆਪਾਂ ਕੋਈ ਵੀ ਜਾਨੀ ਕਿ ਆਪਾਂ ਫਾਈਲ ਨੂੰ ਆਪਦਾ ਰੀਨੇਮ ਦੇਣਾ ਵੀ ਨੇਮ ਦੇਣਾ ਚਾਹੁੰਦੇ ਆ ਆਪਾਂ ਨਿਊ ਨੇਮ ਦੇ ਸਕਦੇ ਹਾਂ। ਆਪਾਂ ਡਿਜ਼ਾਈਨ ਨੂੰ ਸੇਵ ਕਰਨ ਵਾਸਤੇ ਇਹਦੇ ਆਪਸ਼ਨ ਦੇ ਵਿੱਚ ਇਹ ਵਾਲਾ ਆਊਗਾ। ਸੈਕਿੰਡ ਜਿਹੜਾ ਆਪਾਂ ਵੀ ਕੋਈ ਵੀ ਡਿਜ਼ਾਈਨ ਜਾਨੀ ਕਿ ਜੋ ਪੈਨ ਡਰਾਈਵ ਦੇ ਵਿੱਚ ਆਪਾਂ ਲੈ ਰਹੇ ਉਹਨੂੰ ਮਸ਼ੀਨ ਦੇ ਵਿੱਚ ਸੇਵ ਕਰਨਾ ਹੋਵੇ ਤਾਂ ਆਪਾਂ ਇਸ ਆਪਸ਼ਨ 'ਤੇ ਜਾ ਕੇ ਉਸ ਡਿਜ਼ਾਈਨ ਨੂੰ ਸਿਲੈਕਟ ਕਰਕੇ ਤੇ ਸੇਵ ਕਰ ਸਕਦੇ ਹਾਂ। ਥਰਡ ਵਾਲਾ ਜੋ ਆਪਾਂ ਡਿਜ਼ਾਈਨ ਹੈਗਾ ਜੇ ਮੰਨ ਲਓ ਇਹ ਵਾਲਾ ਆਪਾਂ ਨਹੀਂ ਚਾਹੁੰਦੇ ਜਾਨੀ ਕਿ ਇਹ ਫੋਲਡਰ ਨੂੰ ਡਿਲੀਟ ਕਰਨਾ ਵੇਖੋ ਆਪਸ਼ਨ ਆ ਗਈ ਆਰ ਯੂ ਸ਼ੋਰ ਵਾਂਟ ਟੂ ਡਿਲੀਟ ਦਿਸ ਫੋਲਡਰ। ਇਹ ਤੋਂ ਆਪਾਂ ਉਹ ਜਾਨੀ ਕਿ ਡਿਲੀਟ ਕਰ ਸਕਦੇ ਆਪਾਂ ਨੂੰ ਡਿਜ਼ਾਈਨ ਜਿਹੜਾ ਆਪਾਂ ਨੂੰ ਨਹੀਂ ਚਾਹੀਦਾ ਤੇ ਉਹ ਆਪਾਂ ਇੱਥੋਂ ਡਿਲੀਟ ਕਰ ਸਕਦੇ ਹਾਂ। ਠੀਕ ਹੈ ਜੀ। ਨੈਕਸਟ ਆਪਸ਼ਨ ਆ ਗਈ ਸੈਟਿੰਗ ਦੀ। ਸੈਟਿੰਗ ਦੇ ਵਿੱਚ ਆਪਾਂ ਵੀ ਇਹਦੇ ਸਾਰੇ ਇਹਦੇ 'ਚ ਜਿਹੜੀਆਂ ਆਪਸ਼ਨ ਨੇ ਇਹ ਮੰਨ ਲਓ ਵੀ ਆਪਣੀ ਵੋਲੀਅਮ ਜਿਵੇਂ ਮੰਨ ਲਓ ਵੀ ਆ ਟੱਚ ਦੀ ਵੋਲੀਅਮ ਉਹਦੇ ਵਾਸਤੇ ਆ ਵੱਧ ਘੱਟ ਹੁੰਦੀ ਹੈ। ਆਹ ਵਾਲੀ ਸਕਰੀਨ ਦਾ ਜਾਨੀ ਕਿ ਕਲਰ ਆਪਾਂ ਜਾਨੀ ਕਿ ਬਰਾਈਟ ਕਰਨਾ ਹੈ ਲਾਈਟ ਕਰਨਾ ਦੇਖੋ ਜਾਨੀ ਕਿ ਲਾਈਟ ਹੋ ਰਿਹਾ ਇੱਧਰ ਆਪਾਂ ਫੁੱਲ ਕਰਾਂਗੇ ਤੇ ਕਲਰ ਬਰਾਈਟ ਹੋ ਜਾਏਗਾ। ਇਹ ਵਾਲੀ ਆਪਸ਼ਨ ਇਹਦੇ ਵਿੱਚ ਇਹ ਆ ਕੰਮ ਕਰਦੀ। ਸੈਕਿੰਡ ਵਾਲੀ ਜਿਹੜੀ ਇੰਚ ਦੇ ਵਿੱਚ ਤੇ mm ਦੇ ਵਿੱਚ ਇਹ ਮਿਲੀਮੀਟਰ ਦੇ ਵਿੱਚ ਜਾਨੀ ਕਿ ਜੋ ਆਪਾਂ ਵਰਕ ਕਰਦੇ ਆ ਜਾਨੀ ਕਿ ਉਹ ਇੱਥੇ ਆਪਣਾ ਇੰਚਿਸ ਦੇ ਵਿੱਚ ਜਾਨੀ ਕਿ ਫਰੇਮ ਦੀ ਰਿਕੁਆਇਰਮੈਂਟਸ ਦੱਸ ਰਿਹਾ ਆਪਾਂ ਹੁਣ ਇੰਚਿਸ ਦੇ ਵਿੱਚ ਕੀਤੀ ਹੋਈ। ਅਗਰ ਜੇ ਆਪਾਂ mm ਦੇ ਵਿੱਚ ਕਰਾਂਗੇ ਜਾਨੀ ਕਿ ਉਹ ਆਪਾਂ ਨੂੰ ਫਿਰ ਇੱਥੇ mm ਸ਼ੋ ਕਰੂਗਾ ਵੀ ਫਿਰ ਆਪਾਂ ਨੂੰ ਉਸ ਦੇ ਵਿੱਚ ਸ਼ੋ ਕਰੇਗਾ। ਇਹਦਾ ਇਹ ਆਪਸ਼ਨ ਦੇ ਵਿੱਚ ਇਹ ਵਰਕ ਕਰਦਾ। ਨੈਕਸਟ ਆਪਾਂ ਇਹ 'ਚ ਕਰਦੇ ਹਾਂ ਟੱਚ ਸਕਰੀਨ ਦੀ। ਜਿਹੜੀ ਮੰਨ ਲਓ ਵੀ ਆਪਣੀ ਜਾਨੀ ਕਿ ਸਕਰੀਨ ਆਪਾਂ ਟੱਚ ਦੇ ਵਿੱਚ ਰੱਖਣੀ ਵੀ ਵਰਕ ਕਰਦੀ ਉਹ ਆਪਾਂ ਆਲਵੇਸ ਹੀ ਜੈਸ ਰੱਖਾਂਗੇ ਵੀ ਆਪਾਂ ਟੱਚ ਤੋਂ ਹੀ ਕੰਮ ਲੈਣਾ। ਇਹ ਫਾਰਮੈਟ ਹੈ ਇਹ ਮੰਨ ਲਓ ਇਹ ਮਸ਼ੀਨ ਦਾ ਫਾਰਮੈਟ ਆ ਪੈਨ ਡਰਾਈਵ ਦਾ ਵੀ ਆ ਆਪਾਂ ਪੈਨ ਡਰਾਈਵ ਬੇਸਡ ਆਪਣੇ ਜਿਹੜੇ ਕਿ ਡਿਜ਼ਾਈਨ ਆਪਾਂ ਯੂਜ਼ ਕਰਦੇ ਹਾਂ ਉਹ ਇਸ ਚੀਜ਼ ਬਾਰੇ ਦੱਸਿਆ ਹੋਇਆ। ਨੈਕਸਟ ਜਿਹੜਾ ਉਹ ਟਾਈਮਰ ਦਿੱਤਾ ਹੋਇਆ ਆਪਾਂ ਨੂੰ। ਇਹ ਮੰਨ ਲਓ ਵੀ ਜਿਹੜੀ ਸਕਰੀਨ ਦਾ ਟਾਈਮ ਹੈ ਉਹ ਇੰਨਾ ਚਿਰ ਜਾਨੀ ਕਿ ਔਨ ਰਹੇਗਾ। ਸਕਰੀਨ ਆਪਣੀ ਵੀ ਆਪਣੇ ਆਪ ਆਟੋਮੈਟਿਕਲੀ 10 ਮਿੰਟ ਬਾਅਦ ਜਾਨੀ ਕਿ ਆਫ ਹੋ ਜਾਏਗੀ। ਜੇ ਆਪਾਂ ਵਰਕ ਨਹੀਂ ਕਰਦੇ ਆਪਾਂ ਇਹਨੂੰ ਛੱਡ ਗਏ ਤੇ ਉਸ ਚੀਜ਼ ਬਾਰੇ ਦੱਸਿਆ ਹੋਇਆ। ਇਹਦੇ ਵਿੱਚ ਜੇ ਮੰਨ ਲਓ ਆਪਾਂ ਸਕਰੀਨ ਦੀ ਟਾਈਮਿੰਗ ਘੱਟ ਕਰਨੀ ਹੈ ਇੱਥੋਂ ਘੱਟ ਕਰ ਸਕਦੇ ਹਾਂ, ज़्यादा करनी हो आप ज़्यादा कर सकते हैं।
ਇਹ ਵਾਲੀ ਇਹਦੇ ਵਿੱਚ ਹੀ ਕੰਮ ਕਰਦੀ। ਜਿਹੜਾ ਨੈਕਸਟ ਅਪਰ ਥਰੈਡ ਦੀ ਜਾਣੀ ਕਿ ਸੈਂਸਰ ਆਪਾਂ ਨੇ ਔਨ ਕੀਤਾ ਹੈ, ਮੰਨ ਲਓ ਜੇ ਆਪਣਾ ਥਰੈਡ ਬ੍ਰੇਕ ਹੁੰਦਾ ਹੈ ਇਹ ਤੇ ਆਪਾਂ ਨੂੰ ਇਹ ਸੈਂਸਰ ਰਾਹੀਂ ਆਪਾਂ ਨੂੰ ਜਾਣੀ ਕਿ ਦੱਸਦੀ ਵੀ ਤੁਹਾਡਾ ਥਰੈਡ ਬ੍ਰੇਕ ਹੋ ਚੁੱਕਾ। ਜੇ ਆਪਾਂ ਆਫ ਕਰ ਦਾਂਗੇ ਫਿਰ ਇਹਨੇ ਦੱਸਣਾ ਨਹੀਂਗਾ ਆਪਾਂ ਨੂੰ। ਇਸ ਕਰਕੇ ਇਹ ਆ ਜਿਹੜੀ ਸਵਿਮਿੰਗ ਲਾਈਟ ਜਾਣੀ ਕਿ ਜਿਹੜੀ ਥੱਲੇ ਨੀਚੇ ਲਾਈਟ ਜਗਦੀ ਆ ਵਾਲੀ, ਇਹ ਉਸ ਵਾਸਤੇ ਆਪਸ਼ਨ ਹੈ। ਇਹਦੇ ਤਾਂ ਆਪਾਂ ਔਨ ਆਫ ਕਰ ਸਕਦੇ ਹਾਂ ਵੀ ਇਹਨੂੰ ਔਨ ਕਰਨਾ ਜਾਂ ਆਫ ਕਰਨਾ। ਆਪਾਂ ਔਨ ਕੀਤੀ ਹੋਈ ਹੈ। ਜੇ ਆ ਕੁਆਇਟ ਮੋਡ ਤੇ ਆਪਾਂ ਕਰਨਾ ਵੀ ਇਹਨੂੰ ਬੰਦ ਕਰਨਾ ਵੀ ਇਹਦੇ ਤੋਂ ਮੰਨ ਲਓ ਹੁਣ ਆਪਾਂ ਇਹਨੂੰ ਆਫ ਕਰਤਾ, ਉਹ ਦੇਖੋ ਲਾਈਟ ਜਾਣੀ ਕਿ ਆਫ ਹੋ ਗਈ। ਹੁਣ ਆਪਾਂ ਇਹਨੂੰ ਔਨ ਕਰਾਂਗੇ ਤੇ ਲਾਈਟ ਔਨ ਹੋ ਗਈ ਹੈ। ਇਹ ਇਸ ਚੀਜ਼ ਵਾਸਤੇ ਆ। ਹੁਣ ਕੁਆਇਟ ਮੋਡ ਤੇ ਆਪਾਂ ਇਹਨੂੰ ਜਾਣੀ ਕਿ ਜੇ ਆਪਾਂ ਨਹੀਂ ਚਾਹੁੰਦੇ ਵੀ ਇਹ ਆਪਾਂ ਆਵਾਜ਼ ਕਰੇ, ਆਪਾਂ ਇਹਨੂੰ ਆਫ ਕੀਤਾ ਔਨ ਕਰ ਸਕਦੇ ਹਾਂ। ਵੇਖੋ ਹੁਣ ਆਪਾਂ ਨੂੰ ਦੱਸੂਗੀ ਸਾਰੀ ਆਵਾਜ਼, ਜਾਣੀ ਕਿ ਜੋ ਵੀ ਯੂਜ਼ ਆਵਾਜ਼ ਆਇਆ ਕਰੂਗੀ ਆਪਾਂ ਨੂੰ। ਆਫ ਹੋ ਗਈ, ਹੁਣ ਆਪਾਂ ਨੂੰ ਆਵਾਜ਼ ਨਹੀਂ ਆਇਆ ਕਰੇਗੀ। ਜਿਹੜਾ ਨੈਕਸਟ ਵਾਲਾ ਹੈ ਉਹ ਬੋਬਿਨ ਦੇ ਥਰੈਡ ਦੀ ਜਾਣੀ ਕਿ ਜਿਹੜਾ ਆਪਣਾ ਫਿਰਕੀ ਦਾ ਥਰੈਡ ਹੈ ਉਹਦੇ ਵਿੱਚ ਦੱਸਿਆ ਕਰੂਗੀ ਵੀ ਤੁਹਾਡਾ ਥਰੈਡ ਜਾਣੀ ਕਿ ਮੈਸੇਜ ਆਇਆ ਕਰੂ ਵੀ ਥਰੈਡ ਖਤਮ ਹੋ ਗਿਆ ਹੈ। ਇਸ ਕਰਕੇ ਆਪਾਂ ਨੂੰ ਉਹ ਜਾਣੀ ਕਿ ਅਲਾਰਮ ਵੱਜਦਾ, ਉਹਦੇ ਤਾਂ ਆਪਾਂ ਨੂੰ ਔਨ ਆਫ ਦਾ ਪਤਾ ਲੱਗ ਔਨ ਜੇ ਆਫ ਕਰਾਂਗੇ ਫਿਰ ਆਪਾਂ ਨੂੰ ਇਹਨੇ ਜਾਣੀ ਕਿ ਉਹ ਅਲਾਰਮ ਨਹੀਂ ਵੱਜਿਆ ਕਰੂਗਾ, ਆਪਾਂ ਨੂੰ ਪਤਾ ਨਹੀਂ ਲੱਗਿਆ ਕਰੇਗਾ ਵੀ ਆਫ ਹੋ ਗਿਆ ਹੈ ਜਾਂ ਔਨ ਤੇ ਆਪਾਂ ਨੂੰ ਫਿਰ ਹੁਣ ਆਪਾਂ ਨੂੰ ਦੱਸ ਰਹੀ ਵੀ ਔਨ ਹੈ। ਹੁਣ ਬੈਕਗਰਾਊਂਡ ਕਲਰ ਜਾਣੀ ਕਿ ਇਹ ਜਿਹੜਾ ਹੁਣ ਸਕਰੀਨ ਦਾ ਕਲਰ ਆਪਾਂ ਚੇਂਜ ਹੋ ਜਾਏਗਾ। ਦੇਖੋ ਇਹਦੇ ਵਿੱਚ ਆਪਾਂ ਜੋ ਵੀ ਕਲਰ ਆਪਾਂ ਰੱਖ ਸਕਦੇ ਹਾਂ। ਆ ਦੇਖੋ ਜਿਹੜਾ ਵੀ ਕਲਰ ਆਪਾਂ ਨੂੰ ਚੰਗਾ ਲੱਗਦਾ ਹੈ ਆਪਾਂ ਉਹ ਵਰਤ ਸਕਦੇ ਹਾਂ। ਹੁਣ ਜੇ ਆਪਾਂ ਸਾਰਾ ਦਾ ਡਾਟਾ ਰੀਸੈਟ ਕਰਨਾ ਇੱਥੋਂ ਆਪਾਂ ਜੈਸ ਦੀ ਆਪਸ਼ਨ ਕਰ ਸਕਦੇ ਹਾਂ। ਸਾਰਾ ਡਾਟਾ ਇਹਦੇ ਵਿੱਚ ਰਿਮੂਵ ਹੋ ਜਾਏਗਾ। ਹੁਣ ਨੈਕਸਟ ਜਿਹੜਾ ਟੌਪਿਕ ਆਪਣਾ ਆ ਵਾਲਾ, ਇਹਦੇ ਵਿੱਚ ਜਾਣੀ ਕਿ ਇਹ ਆਪਣੇ ਸਾਰੇ ਜਾਣੀ ਕਿ ਔਨ ਹੀ ਹੁੰਦੇ। ਰੀਪਲੇਸ ਨੀਡਲਸ ਕਰਨੀ ਆਪਾਂ ਨੂੰ ਇਹਦੇ ਵਿੱਚ ਆਪਾਂ ਨੂੰ ਸਾਰੇ ਦੱਸੂਗੀ ਵੀ ਤੁਹਾਡਾ ਆ ਪ੍ਰੋਬਲਮ ਇਹਦੇ ਵਿੱਚ ਚੱਲਦੀ ਪਈ ਹੈ। ਉਹਦੇ ਉੱਤੇ ਹੀ ਸਾਰੀ ਇਹ ਵੀਡੀਓ ਇਹ ਜਾਣੀ ਕਿ ਸਾਰੇ ਟੌਪਿਕ ਨੇ। ਜਿਹੜੀ ਨੈਕਸਟ ਵਾਲੀ ਵੀਡੀਓ ਇਹ ਲੌਕ ਦੀ ਹੈ, ਇਹ ਜਾਣੀ ਕਿ ਆਪਾਂ ਇਹਨੂੰ ਓਪਨ ਨਹੀਂ ਕਰਨਾਗਾ। ਆਈ ਹੋਪ ਅੱਜ ਵਾਲੀ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਓ ਆਪਾਂ ਨੈਕਸਟ ਕਿਸ ਟੌਪਿਕ ਤੇ ਵੀਡੀਓ ਬਣਾਈਏ। ਤੇ ਥੈਂਕਸ ਫॉर ਵਾਚਿੰਗ।